ਸਾਰਾ ਇਹਦਾ ਹੀ ਕਸੂਰ ਹੈ, ਹੋਰ ਕਿਸੇ ਦਾ ਨੀ, ਇਸ ਚੀਜ਼ ਦਾ ਕਸੂਰ ਹੈ ਸਾਰਾ, ਇਹਦੇ ਕਰਕੇ ਖੱਜਲ ਖਰਾਬ ਹੋਣਾ ਪੈ ਰਿਹਾ। ਹੈਲੋ ਗਾਇਸ, ਵੈਲਕਮ ਬੈਕ ਟੂ ਮਾਈ ਚੈਨਲ, ਆਈ ਹੋਪ ਤੁਸੀਂ ਸਾਰੇ ਘੈਂਟ ਸਵਾਗਤ ਕਰੀ ਫਿਰ ਤੋਂ ਸਾਡੇ ਚੈਨਲ 'ਤੇ। ਅੱਜ ਅਸੀਂ ਜਾ ਰਹੇ ਹਾਂ ਜੀ ਕੰਮ ਕਰਾਂ ਥੋੜ੍ਹਾ ਬੈਂਕ ਦਾ, ਅਤੇ ਠੰਡ ਹੈਗੀ ਜੀ ਬਹੁਤ, ਹਵਾ ਪੂਰੀ ਚੱਲ ਰਹੀ ਹੈ। ਗਾਇਸ ਮੈਪ 'ਤੇ ਆਪਾਂ ਰਸਤਾ ਸੈੱਟ ਕਰ ਲਿਆ, ਇੱਥੇ ਜ਼ਿੰਦਗੀ ਜਿਹੜੀ ਆ ਮੈਪ 'ਤੇ ਸਿੱਟ ਹੀ ਆ, ਉਂਝ ਬੰਦਾ ਕਿਤੇ ਨਾ ਕਿਤੇ ਪਹੁੰਚਿਆ ਹੋਏਗਾ। ਸੋ ਹੁਣ ਜਾਂਦੇ ਹਾਂ, ਸਕੂਲ ਬੱਸਾਂ ਵੀ ਲੱਗੇ ਦੀਆਂ ਨੇ ਕਈ। ਡੌਗਸ ਵੀ ਕਈਆਂ ਨੇ ਰੱਖੇ ਦੇ ਨੇ। ਗਾਇਸ ਡੌਗ ਚੈੱਕ ਕਰੋ ਕਿੱਡਾ ਘੈਂਟ ਜੇ ਡੌਗ, ਬਸ ਡਰ ਹੈ ਪੈ ਨਾ ਜਾਏ। ਗਾਇਸ ਇਹ ਆ ਗਈ ਮੇਨ ਸੜਕ, ਹੁਣ ਇੱਥੋਂ ਅਸੀਂ ਦੇਖਦੇ ਹਾਂ ਮੈਪ 'ਚ ਕਿ ਕਿੱਧਰ ਜਾਣਾ ਅਤੇ ਕਿੱਧਰ ਨਹੀਂ, ਕਿਉਂਕਿ ਆਈਡੀਆ ਤਾਂ ਕੋਈ ਵੀ ਨਹੀਂ। ਆ ਤਾਂ ਗਏ ਹਾਂ ਮੋਢੇ 'ਤੇ ਬੈਗ ਧਾਰ ਕੇ, ਪਰ ਪਤਾ ਕੁਛ ਨਹੀਂ ਜਾਣਾ ਕਿੱਥੇ। ਸਾਰਾ ਇਹਦਾ ਹੀ ਕਸੂਰ ਹੈ, ਹੋਰ ਕਿਸੇ ਦਾ ਨਹੀਂ, ਇਸ ਚੀਜ਼ ਦਾ ਕਸੂਰ ਹੈ ਸਾਰਾ, ਇਹਦੇ ਕਰਕੇ ਖੱਜਲ ਖਰਾਬ ਹੋਣਾ ਪੈ ਰਿਹਾ। ਇੱਥੇ ਇੱਕ ਇਹ ਵੀ ਚੀਜ਼ ਹੈਗੀ ਜੀ ਕਿ ਜਿਹੜੇ ਵਾਹਨ ਖੜੋਣਗੇ ਉਹ ਇਸ ਸਾਈਡ ਚੱਲਣਗੇ, ਅਤੇ ਜਿਹੜੇ ਕਾਰਜ ਵਗੈਰਾ ਉਹ ਉਸ ਸਾਈਡ, ਤਾਂ ਕਿ ਸੇਫਟੀ ਪੂਰੀ ਹੋਏ। ਪਰ ਫਿਲਹਾਲ ਇੱਥੇ ਮੈਂ ਇਕੱਲਾ ਹੀ ਦੇਖ ਰਿਹਾ, ਪਿੱਛੋਂ ਕੋਈ ਵੀ ਨਹੀਂ, ਅੱਗੋਂ ਵੀ ਕੋਈ ਵੀ ਨਹੀਂ। ਇੱਧਰ ਹੈ ਜੀ ਇੱਕ ਉਸ ਸਾਈਡ ਹੈਗੀ ਹੈ, ਬਾਕੀ ਕਾਫੀ ਰੂਲਸ ਨੇ ਇੱਥੋਂ ਦੇ ਜਿਹੜੇ ਫੋਲੋ ਕਰਨੇ ਪੈਂਦੇ ਆ। ਫਿਲਹਾਲ 16 ਮਿੰਟ ਦੀ ਵਾਕ ਤੋਂ ਬਾਅਦ ਸਾਡਾ ਬੈਂਕ ਆ ਜਾਏਗਾ। ਅੱਧਾ ਰਸਤਾ ਅਸੀਂ ਕਵਰ ਕਰ ਚੁੱਕੇ ਹਾਂ ਅਤੇ ਅੱਧਾ ਰਹਿ ਗਿਆ। ਲਓ ਬਈ ਮਿੱਤਰੋ, ਬੈਂਕ ਗਏ ਹਾਂ ਆਪਾਂ ਪਹੁੰਚ।
ਲੋ ਬਈ ਮਿੱਤਰੋ ਬੈਂਕ ਤੋਂ ਹੋ ਚੁੱਕੇ ਆਪਾਂ ਵਿਹਲੇ, ਹੁਣ ਆਪਾਂ ਜਾ ਰਹੇ ਹਾਂ ਘਰਾਂ ਨੂੰ। ਸੋ ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ।